ਇਸ ਵਾਰ ਸਾਡੇ ਅਬੋਹਰ 'ਚ ਕਿੰਨੂ ਦੀ ਫਸਲ ਬਹੁਤ ਵਧੀਆ ਹੋਈ ਸੀ। ਵਧੀਆ ਫਸਲ ਹੋਣ ਨਾਲ ਔਰ ਕਈ ਵਾਰ ਮੌਸਮ ਵੀ ਠੀਕ ਨਹੀਂ ਹੁੰਦਾ ਅਤੇ ਉਹਨਾਂ ਨੂੰ ਭਾਅ ਨਹੀਂ ਮਿਲ ਰਿਹਾ ਸੀ, ਜਿਸ ਕਰਕੇ ਉਹਨਾਂ 'ਚ ਥੋੜ੍ਹੀ ਜਿਹੀ ਮਾਯੂਸੀ ਸੀ। ਜਿਹੜੀ ਅਸੀਂ ਇਹ ਉਹਨਾਂ ਦੀ ਗੱਲ ਸੀ, ਅਸੀਂ CM ਸਾਹਿਬ ਤੱਕ ਪਹੁੰਚਾਈ। CM ਸਾਹਿਬ ਨੇ ਬੜੀ ਦਿਆਨਦਾਰੀ ਦੇ ਉਹ ਦਿਖਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਮਿਡ ਡੇ ਮੀਲ ਦੇ ਵਿੱਚ ਜਿੱਥੇ ਅਸੀਂ ਕੇਲੇ ਵੰਡੇ ਜਾਂਦੇ ਹਨ ਉੱਥੇ ਮੌਸਮੀ ਫਰੂਟ ਵੰਡਿਆ ਜਾਏ। ਉਸ ਤੋਂ ਬਾਅਦ ਦੁਬਾਰਾ CM ਸਾਹਿਬ ਨਾਲ ਔਫਿਸ 'ਚ ਉਹਨਾਂ ਦੇ ਗੱਲ ਕੀਤੀ ਗਈ CM ਸਾਹਿਬ ਦੇ, ਅਤੇ ਉਹਨਾਂ ਨੇ ਕਿਹਾ ਕਿ ਕਿੰਨੂ ਜਦ ਤੱਕ ਕਿੰਨੂ ਦੀ ਫਸਲ ਹੈ ਤਾਂ ਕਿੰਨੂ ਵੰਡਿਆ ਜਾਏ। ਅਤੇ ਹੁਣ ਅਸੀਂ ਇਹੀ ਡਿਸਾਈਡ ਕੀਤਾ ਕਿ ਜਿਸ ਤਰ੍ਹਾਂ ਹਫ਼ਤੇ 'ਚ ਇੱਕ ਦਿਨ ਫਰੂਟ ਜਾਣਾ ਹੁੰਦਾ ਬੱਚਿਆਂ ਲਈ, ਉਹ ਕਿੰਨੂ ਜਾਏਗਾ ਹਾਲੇ ਫਿਲਹਾਲ ਜੀ। ਪੂਰੇ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਸ ਨੂੰ CMO 'ਚੋਂ ਲੱਗ ਗਿਆ ਸੁਨੇਹਾ ਲੱਗ ਗਿਆ ਕਿ ਇਸ ਵਾਰ ਸਾਰੇ ਕਿੰਨੂ ਹੀ ਵੰਡਣਗੇ ਜੀ। ਕਿਸਾਨ ਬਾਗਵਾਨ ਸਹਿਮਤ ਨੇ ਜੀ ਇਸ? ਹਾਂਜੀ, ਬਾਗ ਵਾਲੇ ਸਾਰੇ ਆਏ ਸੀਗੇ, ਤੁਸੀਂ ਦੇਖਿਆ ਸੀ ਸਾਰੇ ਯੂਨੀਅਨਸ ਵਾਲੇ ਇੱਥੇ ਬੈਠੇ ਸੀ, ਉਹ ਸਹਿਮਤ ਹਨ। ਅਸੀਂ ਕਿੰਨੂ ਹੀ ਲੈ ਕੇ ਉਹਨਾਂ ਨੂੰ ਬੱਚਿਆਂ ਨੂੰ ਸਾਰੇ ਉਸ 'ਚ ਪਹੁੰਚਾਵਾਂਗੇ। ਕਿਸ ਤਰ੍ਹਾਂ ਪਰਚੇਜ਼ ਕੀਤੇ ਜਾਣਗੇ, ਕੀ ਰੇਟ ਰਹੇਗੇ ਇਹਨਾਂ ਦੇ ਜੀ? ਜੋ ਰੇਟ ਕੇਲੇ ਦਾ ਰੇਟ ਹੈ ਉਸੇ ਹਿਸਾਬ ਨਾਲ ਕਿੰਨੂ ਪਰਚੇਜ਼ ਕੀਤੇ ਜਾਣਗੇ। ਲੇਕਿਨ ਇਹ ਕਿਉਂਕਿ ਲੋਜਿਸਟਿਕਸ ਇਹਦੀ ਵਰਕ ਕਰਨੀ ਪਏਗੀ, ਕਿਸਾਨਾਂ ਦੀ ਇੱਕ ਇਹ ਵੀ ਮੰਗ ਸੀਗੀ ਕਿ ਅਸੀਂ ਸਿੱਧੇ ਤੌਰ 'ਤੇ ਬਲੋਕਸ 'ਚ ਸਕੂਲ 'ਚ ਅਲੱਗ ਅਲੱਗ ਜਗ੍ਹਾ ਅਸੀਂ ਕਿੰਨੂ ਨਹੀਂ ਪਹੁੰਚਾ ਸਕਦੇ, ਅਤੇ ਸਾਡੀ ਹੈਲਪ ਕਰਦੇ ਹੋਏ ਐਗਰੋ ਨੂੰ ਸਾਡੇ ਨਾਲ ਲਗਾਇਆ ਜਾਏ। ਐਗਰੋ ਦੀ ਜਿਹੜੀ ਪੋਲਿਸੀ ਹੈ ਉਹਦੇ ਮੁਤਾਬਿਕ ਐਗਰੋ ਸਾਡੇ ਤੋਂ ਖਰੀਦ ਕਰ ਲਏ, ਤਾਂ ਜੋ ਵੀ ਉਹਦਾ ਖਰਚਾ ਆਏਗਾ ਐਗਰੋ ਦਾ, ਉਹਨੂੰ ਸਾਫ਼ ਕਰਨ ਦਾ, ਉਹਦਾ ਵੈਕਸਿੰਗ ਕਰਨ ਦਾ ਜਾਂ ਉਹਦਾ ਉਹਨੂੰ ਪਹੁੰਚਾਉਣ ਦਾ, ਉਹ ਸਾਰਾ ਖਰਚਾ ਉਹ ਕੱਟ ਲੈਣਗੇ, ਉਸ ਹਿਸਾਬ ਨਾਲ ਪੇਮੈਂਟ ਕਰਨਗੇ। ਜੇ ਜਿਹੜਾ ਸਾਫ਼ ਕਿੰਨੂ ਏ ਔਰ ਬੀ ਗ੍ਰੇਡ ਦਾ ਕਿੰਨੂ, ਏ ਬੀ ਗ੍ਰੇਡ ਦਾ ਕਿੰਨੂ ਹੋਏਗਾ, ਉਹਨੂੰ 15 ਰੁਪਏ ਦੇ ਹਿਸਾਬ ਨਾਲ ਕਿਸਾਨ ਨੂੰ ਦਿੱਤਾ। ਰਿਟਰਨ ਕੀਤਾ ਗਿਆ ਜੀ ਉਹਨਾਂ ਨਾਲ ਐਗਰੀਮੈਂਟ, ਉਹਨਾਂ ਨੇ ਸਾਈਨ ਕੀਤੇ, ਉਹਨਾਂ ਨੇ ਸਹਿਮਤੀ ਜਿਤਾਈ ਹੈ। ਅਸੀਂ ਜਿਹੜੇ ਲੋਜਿਸਟਿਕਸ ਵਰਕ ਕੀਤੇ ਹੈ, ਇੱਕ ਵਾਰ ਦੇ ਜਿਹੜੇ ਮਿਡ ਡੇ ਮੀਲ 'ਚ ਬੱਚਿਆਂ ਨੂੰ ਦਿੱਤਾ ਜਾਂਦਾ, ਤਕਰੀਬਨ 19 ਲੱਖ ਬੱਚਿਆਂ 'ਚ ਇਹਨਾਂ ਨੂੰ ਦਿੱਤਾ ਜਾਂਦਾ, ਤਾਂ ਇੱਕ ਫਲ ਇੱਕ ਬੱਚੇ ਨੂੰ ਆਏਗਾ। ਅਤੇ 19 ਲੱਖ ਦੇ ਹਿਸਾਬ ਨਾਲ ਹਲੇ ਕਿੰਨੂ ਦੀ ਫਸਲ ਹੈਗੀ ਤਕਰੀਬਨ 15-20 ਦਿਨ ਹੈਗੀ, ਤਾਂ ਮੇਰਾ ਖਿਆਲ 3 ਕੁ ਹਫ਼ਤੇ ਤੱਕ ਅਸੀਂ ਕਿੰਨੂ ਦੇ ਸਕਦੇ ਹਾਂ। ਹਲੇ ਕਿੰਨੂ ਹੈਗਾ ਹੈ ਜੀ, ਤਕਰੀਬਨ 1 ਲੱਖ ਟਨ ਦੇ ਆਸ ਪਾਸ ਕਿੰਨੂ ਹੈ, ਬਟ ਉਹਦੇ 'ਚੋਂ ਦੇਖਣਾ ਏ ਬੀ ਗ੍ਰੇਡ ਦਾ ਕਿਹੜਾ ਹੈ, ਸੀ ਡੀ ਦਾ ਕਿਹੜਾ ਹੈ, ਕੇਅਰ 'ਚ ਕਿਹੜਾ ਚਾਹੁੰਦਾ, ਅਲੱਗ ਅਲੱਗ ਇਹਦੀ ਕੈਟੇਗਰਾਈਜੇਸ਼ਨ ਗ੍ਰੇਡਿੰਗ। ਹਾਂਜੀ, ਕਿੰਨੂ ਦੇ ਬਾਬਤ ਬੜੇ ਹੀ ਦਿਨਾਂ ਤੋਂ ਜਿਹੜਾ ਚੱਲ ਰਿਹਾ ਸੀ ਉਹਦਾ ਅੱਜ ਹੱਲ ਨਿਕਲ ਚੁੱਕਾ ਹੈ। ਮੈਡਮ DC ਨੇ ਜਿਹੜਾ ਬਹਿ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕੀਤੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਨਾਲ ਵੀ ਸਾਰੇ ਜਿਹੜੇ ਉਹਦੇ ਨੁਮਾਇੰਦੇ ਆਏ ਸੀ। ਪਰ ਗੱਲ ਇਹ ਆ, ਦੇਰ ਆਏ ਦਰੁਸਤ ਆਏ, ਜੇ ਇਹਦੇ 'ਤੇ ਅਮਲ ਹੋ ਗਿਆ ਸਾਰਾ ਪ੍ਰੋਪਰ ਜੋ ਇਹਨਾਂ ਬਣਾਇਆ ਏਜੰਡਾ 15 ਰੁਪਏ ਕਿਲੋ ਵਾਲਾ, ਕਿਸਾਨ ਲੈ ਕੇ ਪਲਾਂਟ 'ਤੇ ਆਊਗਾ, ਜਿਹੜੇ ਜਿਹੜੇ ਪਲਾਂਟਾਂ 'ਤੇ ਚੱਲ ਰਿਹਾ, ਜਿਵੇਂ ਆਲਮਗੜ੍ਹ ਹੈ ਪਲਾਂਟ ਹੈ ਪੰਜਾਬ ਐਗਰੋ ਦਾ, ਉੱਥੇ ਲੈ ਕੇ ਆਊਗਾ, ਉਹਦੀ ਵੀ ਜਿਹੜੀ ਕੀਮਤ ਹੈ ਉਹ 15 ਰੁਪਏ ਰੱਖੀ ਗਈ। ਚਲੋ ਕਿਸਾਨਾਂ ਨੂੰ ਕੋਈ ਇਹਦੇ 'ਚ ਫਾਇਦਾ ਮਿਲ ਸਕਦਾ ਜੇ ਇਹਦਾ ਪ੍ਰੋਪਰ ਚੱਲੇ ਤਾਂ। ਜਿਹੜੀ ਬਕਾਇਆ ਖੜੀ ਹੈ ਉਹ ਘੱਟੋ ਘੱਟ 40% ਕਿੰਨੂ ਅਜੇ ਖੜਾ ਜ਼ਿਮੀਂਦਾਰਾਂ ਦਾ, ਬਣ ਸਕਦਾ ਜੇ ਇਹਦੇ 'ਤੇ ਅਮਲ ਸਾਰੀ 'ਤੇ ਪ੍ਰੋਪਰ ਚੱਲ ਗਿਆ ਤਾਂ ਜ਼ਰੂਰ ਫਾਇਦਾ ਹੋਊਗਾ ਕਿਸਾਨਾਂ ਨੂੰ। ਅਸੀਂ ਧੰਨਵਾਦ ਕਰਦੇ ਹਾਂ ਮੈਡਮ DC ਦਾ, ਜਿਨ੍ਹਾਂ ਨੇ ਬੜੇ ਵੱਡੇ ਉਹਨਾਂ ਦੇ ਪਰਾਲੇ ਨਾਲ ਇਹ ਜਿਹੜਾ ਸਾਰਾ ਅੱਜ ਕਿੰਨੂ ਦਾ ਨਿਬੜਿਆ, ਅਸੀਂ ਬਹੁਤ ਬਹੁਤ ਧੰਨਵਾਦ ਹਾਂ। DC ਮੈਡਮ ਨੇ ਜਿਹੜੀ ਇਹ ਗੱਲ ਮੰਨਦਿਆਂ ਹੋਇਆ ਮਿਡ ਡੇ ਮੀਲ 'ਚ ਕਿੰਨੂ ਚਾਲੂ ਕਰਾਇਆ ਸਾਰਿਆਂ ਜ਼ਿਲ੍ਹਿਆਂ 'ਚ, ਅਤੇ ਇੱਥੋਂ GM ਸਾਹਿਬ ਵੀ ਪਹੁੰਚੇ ਹੋਏ ਸੀ, ਅਤੇ ਸਾਰੇ ਜ਼ਿਲ੍ਹਿਆਂ 'ਚ ਜਿਹੜਾ ਕਿੰਨੂ ਹੈ ਇਹ ਪੰਜਾਬ ਐਗਰੋ ਪਹੁੰਚਾਏਗੀ। ਪਹਿਲੇ ਕਿਸਾਨਾਂ ਕੋਲ ਸਿੱਧਾ ਲੈਣਾ ਸੀ, ਪੰਜਾਬ ਐਗਰੋ ਪਹੁੰਚਾਏਗੀ, 15 ਰੁਪਏ ਦੇ ਹਿਸਾਬ ਨਾਲ ਸਿੱਧਾ ਬਾਗ 'ਚੋਂ ਕਿੰਨੂ ਲਿਆ ਜਾਊਗਾ।
ਅਤੇ ਜ਼ਿਮੀਦਾਰ ਉਹਨਾਂ ਤੱਕ ਪਹੁੰਚਾਊਗਾ ਕਿਨੂੰ। ਅਤੇ ਧੰਨਵਾਦ ਮੈਡਮ ਦਾ ਜਿਨ੍ਹਾਂ ਨੇ ਇਹਨੇ ਜੋ ਦੋ ਦਿਨ ਜ਼ੋਰ ਲਾ ਕੇ, ਕੱਲ੍ਹ ਵੀ ਸਾਰਾ ਦਿਨ ਅਸੀਂ ਬੈਠੇ ਰਹੇ ਹਾਂ, ਅੱਜ ਵੀ ਬੈਠੇ ਰਹੇ ਹਾਂ, ਅਤੇ ਇਹਨਾਂ ਨੇ ਚਲੋ ਪੰਜਾਬ ਸਰਕਾਰ ਦਾ ਵੀ ਧੰਨਵਾਦ ਜੇ ਚੰਗਾ ਕੰਮ ਕੀਤਾ ਅਤੇ ਚੰਗੀ ਗੱਲ ਹੈ। ਅਤੇ ਜ਼ਿਮੀਦਾਰਾਂ ਨੂੰ ਕਿਨੂੰ ਵਾਲਿਆਂ ਨੂੰ ਰਾਹਤ ਮਿਲੂਗੀ, ਮਿਡ ਡੇ ਮੀਲ 'ਚ ਕਿਨੂੰ ਜਿਹੜਾ ਜਾਊਗਾ ਅਤੇ ਉਹਦੇ ਨਾਲ ਆਪਣੇ ਮਾਰਕੀਟ 'ਚ ਵੀ ਤੇਜ਼ੀ ਆਊਗੀ। ਜਿਹੜੀ ਸਾਡੀ ਮੀਟਿੰਗ ਸੀ ਵੀ ਪੰਜਾਬ ਐਗਰੋ ਦੇ ਥਰੂ ਮਿਡ ਡੇ ਮੀਲ 'ਚ ਕਿਨੂੰ ਜਾਵੇ ਅਤੇ ਇੱਕ ਭਾਤ ਆਏ ਹੋਵੇ, ਉਹਦਾ ਜਿਹੜਾ ਅੱਜ ਡੀ ਸੀ ਮੈਡਮ ਨੇ ਸਾਡਾ ਫੈਸਲਾ ਕਰਵਾਇਆ ਪੰਜਾਬ ਐਗਰੋ ਨਾਲ ਕਿ 15 ਰੁਪਏ ਕਿਸਾਨ ਤੋਂ ਇਹ ਖਰੀਦ ਕਰਨਗੇ ਕਿਨੂੰ ਦੀ ਪੰਜਾਬ ਐਗਰੋ ਵਾਲੇ। ਇਹ ਇੱਕ ਪਾਇਲਟ ਪ੍ਰੋਜੈਕਟ ਦੇ ਤੌਰ 'ਤੇ ਚਲਾ ਰਹੇ ਨੇ ਅਤੇ ਦੇਖਦੇ ਹਾਂ ਅੱਗੇ ਕੀ ਬਣਦਾ। ਬਾਕੀ ਜਿਵੇਂ ਅੱਜ ਸਾਨੂੰ ਹਾਲਾਤ ਦਿੱਸੇ ਨੇ ਉਵੇਂ ਤਾਂ ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ। ਪ੍ਰਸ਼ਾਸਨ ਦਾ ਵੀ ਬੜਾ ਵਧੀਆ ਇਹਨਾਂ ਨੇ ਸਿਖਾਵੇਂ ਮਾਹੌਲ 'ਚ ਗੱਲਬਾਤ ਕੀਤੀ, ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਵੀ ਪਾਇਲਟ ਪ੍ਰੋਜੈਕਟ ਜਿਹੜਾ ਇਹਨਾਂ ਨੇ ਜੇ ਸਿਰੇ ਚੜ੍ਹਦਾ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਹੈ। ਜਦੋਂ ਰੇਟ ਹੀ 15 ਰੁਪਏ ਤੈਅ ਹੋ ਗਿਆ ਅਤੇ ਇਹ ਤਾਂ ਫਿਰ ਫਾਇਦਾ ਹੀ ਫਾਇਦਾ, ਨੁਕਸਾਨ ਹਾਂ ਬਿਲਕੁਲ ਰਿਟਰਨ ਸਮਝੌਤਾ ਹੋਇਆ ਇਹਨਾਂ ਨੇ। ਉਹਦੇ ਵਿੱਚ ਇਹ ਲਿਖਿਆ ਗਿਆ ਵੀ ਕਿਸਾਨ ਆਪਦੇ ਖੇਤ ਦੇ ਵਿੱਚੋਂ ਕਿਨੂੰ ਲਿਆਵੇਗਾ, ਪੰਜਾਬ ਐਗਰੋ 'ਤੇ ਦੇਵੇਗਾ, ਪੰਜਾਬ ਐਗਰੋ ਉਸ ਨੂੰ 15 ਰੁਪਏ ਦੇ ਹਿਸਾਬ ਨਾਲ ਪੈਸੇ ਦੇਵੇਗੀ। ਦੂਜਾ ਇਹ ਲਿਖਿਆ ਗਿਆ ਵੀ ਜਿਹੜਾ 54-45-60 ਦਾਣਾ ਉਹ ਘੱਟ ਤੋਂ ਘੱਟ 55% ਹੋਣਾ ਚਾਹੀਦਾ ਅਤੇ ਜਿਹੜੀ ਆਮ ਆਪਾਂ ਗੋਲੀ ਸਾਈਜ਼ ਕਹਿੰਦੇ ਨੇ ਨਿੰਬੂ ਵੱਡੇ ਸਾਈਜ਼ ਉਹ 45% ਹੋਣਾ ਚਾਹੀਦਾ ਅਤੇ ਉਹ ਤੁਹਾਨੂੰ 15 ਰੁਪਏ ਦੇ ਹਿਸਾਬ ਨਾਲ ਹੀ ਪੈਸੇ ਮਿਲਣਗੇ। ਜਿਵੇਂ ਅੰਦਰੋਂ ਅਸੀਂ ਗੱਲਬਾਤ ਸੁਣੀ ਵੈਲਕਮ ਕਰਦੇ ਹਾਂ। ਰਾਹਤ ਤਾਂ ਬਹੁਤ ਵੱਡੀ ਹੈ ਜੀ ਸਾਨੂੰ ਅੱਜ ਮਿਲੀ, ਜਿਹੜਾ ਕਿਨੂੰ ਸਾਡਾ ਮਾਰਕੀਟ ਦੇ ਵਿੱਚ ਵਪਾਰੀ ਸਾਡੇ ਕੋਲੋਂ 10 ਰੁਪਏ ਵੀ ਨਹੀਂ ਸੀ ਲੈ ਰਹੇ, ਅੱਜ ਜਿਹੜਾ ਮਿਡ ਡੇ ਮੀਲ ਦੇ ਵਿੱਚ ਸਰਕਾਰ ਵੱਲੋਂ ਲੈਣ ਨਾਲ ਸਾਡੇ ਜਿਹੜਾ ਕਿਨੂੰ ਦਾ ਰੇਟ ਹੈ ਡੇਢਾ ਹੋ ਗਿਆ, ਔਰ ਸਾਨੂੰ ਇਸ ਇਹਦੂ ਵੱਡੀ ਰਾਹਤ ਹੋਰ ਕੀ ਮਿਲਣੀ ਸੀ ਅੱਜ। ਉਸ ਤਰ੍ਹਾਂ ਦਾ ਪ੍ਰਦਰਸ਼ਨ ਤਾਂ ਮਜ਼ਬੂਰੀ ਨੂੰ ਕਰਨਾ ਪੈਂਦਾ, ਜੇ ਸਾਨੂੰ ਸਰਕਾਰ ਸਾਡੇ ਕੋਲੋਂ ਸਹੀ ਰੇਟ 'ਤੇ ਮਾਲ ਸਾਡਾ ਉਠਾ ਲੈਂਦੀ ਹੈ ਜਾਂ ਸਾਨੂੰ ਕੋਈ ਇਹਦਾ ਮੈਕਸੀਮਮ MSP ਦੇ ਦਿੰਦੀ ਹੈ ਅਤੇ ਅੱਗੇ ਤੋਂ ਇਹੋ ਜਿਹਾ ਜਿਹੜਾ ਪ੍ਰਦਰਸ਼ਨ ਹੈ ਸਾਨੂੰ ਕਰਨ ਦੀ ਲੋੜ ਨਹੀਂ ਪਊ। ਰਾਹਤ ਬਹੁਤ ਸਾਰੀ ਰਾਹਤ ਮਿਲੂਗੀ ਜੀ ਜਿਹਦੇ ਵਿੱਚ ਸਾਡੇ ਕਿਨੂੰ ਦਾ ਰੇਟ ਮਾਰਕੀਟ ਦੇ ਵਿੱਚ ਜਿਹੜਾ ਅੱਗੇ ਵਪਾਰੀ ਲੈ ਰਿਹਾ ਸੀ ਉੱਥੇ ਰੇਟ ਹੀ ਸਾਡਾ ਅੱਪ ਹੋ ਜਾਊਗਾ, ਜਿੰਨਾ ਮਾਲ ਇਹ ਸਾਡਾ ਮਿਡ ਡੇ ਮੀਲ ਦੇ ਵਿੱਚ ਜਾਊਗਾ ਉਸ ਤੋਂ ਬਾਅਦ ਜਿਹੜਾ ਸਾਡੇ ਕੋਲ ਬਕਾਇਆ ਬਚੂਗਾ ਉਸ ਦਾ ਰੇਟ ਹੀ ਅੱਪ ਹੋ ਜਾਊਗਾ। ਮਿਡ ਡੇ ਮੀਲ ਦੇ ਵਿੱਚ 30,000 ਕੁਇੰਟਲ ਜਿਹੜਾ ਮਾਲ ਹੈ 9,000 ਕੁਇੰਟਲ ਇੱਕ ਹਫ਼ਤੇ ਦਾ ਜਾਊਗਾ।